गुड मॉर्निंग स्टूडेंट्स, वेलकम टू ऑनलाइन मॉर्निंग असेंबली। ਅੱਜ ਮਿਤੀ ਹੈ 22 ਜਨਵਰੀ 2021, ਦਿਨ ਸ਼ੁੱਕਰਵਾਰ ਫਰਾਈਡੇ। ਅੱਜ ਦਾ ਵਿਚਾਰ, ਆਪਣੀ ਜ਼ਿੰਦਗੀ ਦਾ ਟੀਚਾ ਜ਼ਰੂਰ ਰੱਖੋ। ਪਿਆਰੇ ਬੱਚਿਓ, ਸਾਨੂੰ ਆਪਣੀ ਜ਼ਿੰਦਗੀ ਦਾ ਟਾਰਗੇਟ ਯਾਨੀ ਟੀਚਾ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਬਣਨਾ ਹੈ ਅਤੇ ਜ਼ਿੰਦਗੀ ਵਿੱਚ ਕੀ ਹਾਸਿਲ ਕਰਨਾ ਹੈ। ਜਦੋਂ ਤੁਸੀਂ ਆਪਣੀ ਜ਼ਿੰਦਗੀ ਦਾ ਟੀਚਾ ਬਣਾ ਲਿਆ ਤਾਂ ਉਸ ਨੂੰ ਹਾਸਿਲ ਕਰਨ ਲਈ ਤੁਸੀਂ ਆਪਣੀ ਪੂਰੀ ਮਿਹਨਤ, ਲਗਨ ਅਤੇ ਪੂਰੇ ਮਨ ਲਗਾ ਕੇ ਜੁਟ ਜਾਓ। ਇਸ ਕਰਕੇ ਬੱਚਿਓ, ਸਾਨੂੰ ਆਪਣੀ ਜ਼ਿੰਦਗੀ ਦਾ ਟੀਚਾ ਜ਼ਰੂਰ ਰੱਖਣਾ ਚਾਹੀਦਾ ਹੈ ਅਤੇ ਤੁਹਾਨੂੰ ਸਫਲਤਾ ਜ਼ਰੂਰ ਹਾਸਿਲ ਹੋਵੇਗੀ। ਸਾਡਾ ਪਹਿਲਾ ਪ੍ਰਸ਼ਨ, ਸਿੱਖ ਧਰਮ ਦੇ 5ਵੇਂ ਗੁਰੂ ਕੌਣ ਹਨ? ਹਾਂਜੀ ਬੱਚਿਓ, 5ਵੇਂ ਗੁਰੂ ਹਨ ਸ੍ਰੀ ਗੁਰੂ ਅਰਜਨ ਦੇਵ ਜੀ। ਸਾਡਾ ਦੂਸਰਾ ਪ੍ਰਸ਼ਨ, ਪੰਜਾਬ ਦੇ ਕਿੰਨੇ ਜ਼ਿਲ੍ਹੇ ਹਨ? ਬੱਚਿਓ, ਪੰਜਾਬ ਦੇ ਜ਼ਿਲ੍ਹੇ ਹਨ 22। ਸਾਡਾ ਤੀਸਰਾ ਪ੍ਰਸ਼ਨ, ਵਿਸ਼ਵ ਆਬਾਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਵਿਸ਼ਵ ਆਬਾਦੀ ਦਿਵਸ ਹਰ ਸਾਲ 11 ਜੁਲਾਈ ਨੂੰ ਮਨਾਇਆ ਜਾਂਦਾ ਹੈ। ਸਾਡਾ ਚੌਥਾ ਪ੍ਰਸ਼ਨ, ਰੋਮਨ ਅੰਕ ਪ੍ਰਣਾਲੀ ਵਿੱਚ 44 ਕਿਵੇਂ ਲਿਖਿਆ ਜਾਂਦਾ ਹੈ? 44 ਨੂੰ ਅਸੀਂ ਲਿਖਦੇ ਹਾਂ ਬੱਚਿਓ X L I V 44। ਸਾਡਾ ਅਖੀਰਲਾ ਪ੍ਰਸ਼ਨ, ਇੱਕ ਤਿਕੋਣ ਦੀਆਂ ਕਿੰਨੀਆਂ ਭੁਜਾਵਾਂ ਹੁੰਦੀਆਂ ਹਨ? ਬੱਚਿਓ, ਇੱਕ ਤਿਕੋਣ ਦੀਆਂ ਹੁੰਦੀਆਂ ਹਨ 1 2 3 3 ਭੁਜਾਵਾਂ ਹੁੰਦੀਆਂ ਹਨ। ਆਓ ਬੁਝੀਏ। ਲਗ ਲਗ ਕਹੇ ਕਦੇ ਨਾ ਲੱਗਦੇ, ਬਿਨ ਆਖੇ ਲੱਗ ਜਾਂਦੇ। ਮਾਮਾ ਕਿਹਾ ਲੱਗ ਜਾਂਦੇ, ਤਾਇਆ ਕਿਹਾ ਨਹੀਂ ਲੱਗਦੇ। ਬੁੱਝੋ ਭਲਾ ਇਸ ਬੁਝਾਰ ਦਾ ਕੀ ਉੱਤਰ ਹੋਵੇਗਾ? ਹਾਂਜੀ, ਇਸ ਦਾ ਉੱਤਰ ਹੈ ਬੁੱਲ। Today's words for practice. First word is games. Games. Games means khed. And second word is sports. Sports. Sports means khed. ਬੱਚਿਓ, ਇਹਨਾਂ 'ਚ ਡਿਫਰੈਂਸ ਹੁੰਦਾ ਹੈ। ਗੇਮਸ ਵਿੱਚ ਟੀਮ ਵਰਕ ਹੁੰਦਾ ਹੈ, ਜਿਵੇਂ ਹਾਕੀ, ਕ੍ਰਿਕਟ, ਫੁੱਟਬਾਲ। ਤੇ ਸਪੋਰਟਸ ਵਿੱਚ ਇੱਕ ਜਾਂ ਦੋ ਹੀ ਖਿਡਾਰੀ ਹੁੰਦੇ ਹਨ, ਤੇ ਜਿਵੇਂ ਬੈਡਮਿੰਟਨ, ਟੈਨਿਸ, ਚੇਸ, ਬਾਕਸਿੰਗ ਐਕਸਟਰਾ। And third word is race. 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 Race means ਦੌੜ। I participated in the race. ਮੈਂ ਦੌੜ ਵਿੱਚ ਭਾਗ ਲਿਆ। And the fourth word is first. FIRST. First means ਪਹਿਲਾ। ਸਿਮਰਨ secured the first position. ਸਿਮਰਨ ਨੇ ਪਹਿਲੀ ਪੋਜੀਸ਼ਨ ਹਾਸਿਲ ਕੀਤੀ। And the fifth word is second. SECOND. Second means ਦੂਜਾ। ਰਾਜੂ secured ਦੀ ਸੈਕਿੰਡ ਪੋਜੀਸ਼ਨ। ਰਾਜੂ ਨੇ ਦੂਜਾ ਸਥਾਨ ਹਾਸਿਲ ਕੀਤਾ। ਪਿਆਰੇ ਬੱਚਿਓ, ਇਹਨਾਂ ਸ਼ਬਦਾਂ ਨੂੰ ਤੁਸੀਂ ਪੜ੍ਹੋ, ਲਿਖੋ ਅਤੇ ਪ੍ਰੈਕਟਿਸ ਕਰੋ। ਤੇ ਹੁਣ ਸਵੇਰੇ 9 ਵਜੇ DD ਪੰਜਾਬੀ ਤੇ ਤੁਸੀਂ ਆਨਲਾਈਨ ਕਲਾਸਿਸ ਜ਼ਰੂਰ ਅਟੈਂਡ ਕਰਨੀਆਂ ਹਨ। ਧੰਨਵਾਦ।